अस्सलाम वालेकुम दोस्तों की हाल है ठीक ठाक हो। मैं ਤੁਹਾਡਾ ਦੋਸਤ ਮੁਹੰਮਦ ਅਵੈਸ ਹਾਦੀ ਰਿਪੇਅਰਿੰਗ ਜ਼ੋਨ ਤੋਂ। ਅੱਜ ਮੈਂ ਤੁਹਾਡੇ ਲਈ ਮਿਡਾਸ ਕੰਪਨੀ ਦੀ ਵਾਸ਼ਿੰਗ ਮਸ਼ੀਨ ਦੀ ਪੀਸੀਬੀ ਲੈ ਕੇ ਆਇਆ। ਮਿਡਾਸ ਟੌਪ ਲੋਡ ਵਾਸ਼ਿੰਗ ਮਸ਼ੀਨ ਹੈ, ਉਹਦੀ ਪੀਸੀਬੀ ਹੈ। ਇਹ ਆਈਜ਼ੋਨ ਦੇ ਵਿੱਚ ਵੀ ਤੇ ਪੈਨਾਸੋਨਿਕ ਜਿਹੜੀ ਚਾਈਨਾ ਵਾਲੀ ਉਹਦੇ ਵਿੱਚ ਵੀ ਲੱਗਦੀ ਹੈ। ਅਗਰ ਕਿਸੇ ਦੋਸਤ ਨੂੰ ਚਾਹੀਦੀ ਹੋਵੇ ਤਾਂ ਮੇਰੇ WhatsApp ਦੇ ਉੱਤੇ ਰਾਬਤਾ ਕਰੇ। ਇਨਸ਼ਾਅੱਲਾ ਬਹੁਤ ਅੱਛੀ ਚੀਜ਼ ਹੈ ਤੇ ਮਿਡਾਸ ਸਪੈਸ਼ਲੀ ਇਹ ਮਿਡਾਸ ਵਾਸਤੇ ਆ। ਮਿਡਾਸ ਦੀ ਪੀਸੀਬੀ ਨਹੀਂ ਮਿਲਦੀ। अगर किसी दोस्त को चाहिए हो तो मेरे WhatsApp पर रब्ता करे। अस्सलाम वालेकुम।